ਮਹਾਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ 35 ਮਹਾਂਪੁਰਸ਼ ਜਿਹਨਾਂ ਦੀ ਜੋਗ ਅਗਵਾਈ ਤੇ ਜਿਹੜਾ ਮਹਾਰਾਜ ਜਾਤ ਤੋੜੋ ਸਮਾਜ ਜੋੜੋ ਚੇਤਨਾ ਮਹਾਰਾਜ ਕੇਸਗੜ੍ਹ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੋਂ ਅੰਮ੍ਰਿਤਸਰ ਪਹੁੰਚਾ। ਅੱਜ ਸਾਨੂੰ ਕਿਉਂ ਜ਼ਰੂਰਤ ਪਈ ਕਿ ਇਹ ਜਿਹੜਾ ਚੇਤਨਾ ਮਾਰਚ ਕੀਤਾ ਜਾਵੇ, ਕਿਉਂਕਿ 1699 ਈਸਵੀ ਨੂੰ ਮੇਰੇ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਨੇ ਇਸ ਸਿਧਾਂਤ ਦੀ ਜਿਹੜੀ ਨੀਂਹ ਰੱਖੀ ਸੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਜੋ 35 ਮਹਾਂਪੁਰਸ਼ਾਂ ਦੀ ਬਾਣੀ ਹੈ, ਮਨੁੱਖਤਾ ਨੂੰ ਬਰਾਬਰਤਾ ਦੀ ਗੱਲ ਕਰਦੀ ਹੈ। ਪਰ 1699 ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਜਿਹਨਾਂ ਨੇ ਉਸ ਰਾਤ ਨੂੰ ਲਾਗੂ ਕਰਨ ਦੇ ਲਈ ਪੰਜਾਬ ਦੇ ਵਿੱਚ ਸਰਹੰਦ ਤੇ ਕਬਜ਼ਾ ਕੀਤਾ, ਲਗਭਗ 18 ਮਹੀਨੇ ਸਰਹੰਦ ਤੇ ਖਾਲਸੇ ਦਾ ਨਿਸ਼ਾਨ ਜਿਹੜਾ ਉਹ ਝੂਲਿਆ, ਲੇਕਿਨ ਕਿਤੇ ਨਾ ਕਿਤੇ ਮਨੂਵਾਦ ਨੇ ਜਿਹੜੇ ਕਿਤੇ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਨੂੰ ਇਹ ਕਹਿੰਦੇ ਸੀ ਕਿ ਤੂੰ ਕੀ ਆ ਦਲਤਾਂ ਜਾਣੀ ਫੌਜ ਨਹੀਂ ਫਿਰਦਾ, ਤੇ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਨੇ ਕਿਹਾ ਲੇਕਿਨ ਮਨੂਵਾਦ ਨੇ ਉਦੋਂ ਵੀ ਬੰਦਾ ਸਿੰਘ ਬਹਾਦਰ ਦੇ ਨਾਲ ਧੋਖਾ ਕਰਕੇ ਖਾਲਸਾ ਰਾਜ ਦੀਆਂ ਜਿਹੜੀਆਂ ਨੀਂਹਾਂ ਕਮਜ਼ੋਰ ਕੀਤੀਆਂ। ਸਮੇਂ ਸਮੇਂ ਤੇ ਮਨੂਵਾਦ ਜਿਹੜਾ ਨਹੀਂ ਚਾਹੁੰਦਾ ਕਿ ਮਨੁੱਖਤਾ ਇੱਕ ਰਹੇ, ਜਿਹੜਾ ਨਹੀਂ ਚਾਹੁੰਦਾ ਕਿ ਗੁਰੂਆਂ ਦਾ ਸਿਧਾਂਤ 35 ਮਹਾਂਪੁਰਸ਼ਾਂ ਦਾ ਸਿਧਾਂਤ ਜਿਹੜਾ ਉਹ ਇੱਥੇ ਮਾਂ ਵਰਤੇ, ਉਹ ਕਿਤੇ ਨਾ ਕਿਤੇ ਸਿੱਖ ਧਰਮ ਦੇ ਅੰਦਰ ਮਨੂਵਾਦ ਨੂੰ ਹੈਵੀ ਕਰ ਰਿਹਾ। ਮੈਂ ਇੱਕ ਦੋ ਮਿਸਾਲਾਂ ਦੇਣੀਆਂ ਚਾਹੁੰਦਾ। ਜੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਹ ਸਿਧਾਂਤ ਹੈ, ਇੱਕ ਪਿਤਾ ਇੱਕ ਹਾਂ ਮਾਰੇ, ਫਿਰ ਪਿੰਡਾਂ ਦੇ ਵਿੱਚ ਅਲੱਗ ਅਲੱਗ ਗੁਰਦੁਆਰੇ ਕਿਉਂ ਹੈ? ਆ ਰਾਮਗੜੀਆਂ ਦਾ ਗੁਰਦੁਆਰਾ, ਆ ਜੱਟਾਂ ਦਾ ਗੁਰਦੁਆਰਾ, ਆ ਮਜ਼ਹਬੀਆਂ ਦਾ ਗੁਰਦੁਆਰਾ, ਆ ਰਵਿਦਾਸੀਆਂ ਦਾ ਗੁਰਦੁਆਰਾ ਜਿਹਾ ਕਿਉਂ ਹੈ? ਜਿੱਥੇ ਗੁਰੂ ਗ੍ਰੰਥ ਸਾਹਿਬ ਤਾਂ ਇੱਕੋ ਹੀ ਨੇ ਤੇ ਉਹਨਾਂ ਦੀ ਬਾਣੀ ਵੀ ਇੱਕੋ ਹੀ ਹੈ, ਫਿਰ ਅਲੱਗ ਅਲੱਗ ਇਹ ਜਿਹੜੇ ਕਿਉਂ ਵੰਡੀਆਂ ਪਈਆਂ ਹੋਈਆਂ? ਕਬਰਸਤਾਨ ਸ਼ਮਸ਼ਾਨ ਘਾਟ ਅਲੱਗ ਅਲੱਗ ਕਿਉਂ ਹੈ? ਇਹ ਕੇਸ ਮਨੂਵਾਦ ਨੇ ਨਫ਼ਰਤ ਫੈਲਾਈ ਹੈ ਸਿੱਖ ਧਰਮ ਦੇ ਸਿਧਾਂਤਾਂ ਨੂੰ ਖਤਮ ਕਰਨ ਦੇ ਲਈ। ਤਾਂ ਵੀਰੋ, ਅੱਜ ਖਤਰਾ ਸਾਨੂੰ ਉਹਨਾਂ ਪੰਡਤਾਂ ਤੋਂ ਨਹੀਂ ਹੈ, ਸਾਨੂੰ ਹਿੰਦੂਵਾਦ ਤੋਂ ਨਹੀਂ ਹੈ, ਸਾਨੂੰ ਖਤਰਾ ਜਿਹੜਾ ਉਹ ਆਪਣੇ ਸਮਾਜ ਦੇ ਅੰਦਰ ਸਿੱਖ ਸਿਧਾਂਤਾਂ ਨੇ ਜਿਹੜੇ ਪਹਿਰੇਕਾਰ ਜਿਹੜੇ ਇਸ ਟਾਈਮ ਬਣ ਚੁੱਕੇ ਆ ਉਹਨਾਂ ਤੋਂ।
ਹੋਊਗਾ ਕਿਉਂਕਿ ਮੈਂ ਇੱਕ ਦੋ ਮਿਸਾਲਾਂ ਦੇਣੀਆਂ ਤੁਹਾਡੇ ਤਰਨ ਤਾਰਨ ਜ਼ਿਲ੍ਹੇ ਦੀ ਗੱਲ ਹੈ। ਇੱਕ ਜੋਗਿੰਦਰ ਸਿੰਘ ਨਾਂ ਦਾ ਜਿਹੜਾ ਸਿਵਾ ਚੱਲ ਰਿਹਾ ਸੀ ਤਾਂ ਉੱਥੋਂ ਦੇ ਮਨੋਵਾਦੀਆਂ ਨੇ ਚੱਲਦਾ ਸਿਵਾ ਚੱਕ ਕੇ ਜਿਹੜਾ ਕਮਰਾ ਤੋਂ ਬਾਹਰ ਸੁੱਟ ਦਿੱਤਾ। ਜਾਂ ਕਿਉਂ ਇੱਥੇ ਸਵਾਲ ਖੜਾ ਹੁੰਦਾ ਕਿ ਇਹ ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਦੇ ਸਿਧਾਂਤਾਂ ਦੀ ਗੱਲ ਹੋ ਰਹੀ ਹੈ। ਸੋ ਵੀਰੋ ਇਸ ਕਰਕੇ ਸਾਨੂੰ ਇਹ ਜਿਹੜਾ ਮਾਰਚ ਕਰਨਾ ਪੈ ਰਿਹਾ ਇਹ ਜਿਹੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਚਿੜੀਆਂ ਜਿਨ੍ਹਾਂ ਨੇ ਦੁਬਾਰਾ ਫਿਰ ਵਡਾਰੀ ਭਰਨ ਦੀ ਕੋਸ਼ਿਸ਼ ਕੀਤੀ ਆ ਕੇਸਗੜ੍ਹ ਸਾਹਿਬ ਤੋਂ ਆਨੰਦਪੁਰ ਸਾਹਿਬ ਤੋਂ ਤੇ ਇੱਥੇ ਸਾਡਾ ਜਿਹੜਾ ਸੁਪਰੀਮ ਹੈ ਸਿੱਖਾਂ ਦੀ ਸੁਪਰੀਮ ਜਿਹੜੀ ਹੈ ਉਹ ਪਾਰਲੀਮੈਂਟ ਜਿਹੜੀ ਸਿੱਖਾਂ ਦੀ ਸੁਪਰੀਮ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ। ਮੈਂ ਇੱਥੇ ਇੱਕ ਗੱਲ ਵਿਵਾਦ ਹੋ ਕੇ ਦੱਸਣੀ ਚਾਹੁੰਦਾ ਜਦੋਂ ਇਹ ਸਾਡਾ ਪ੍ਰੋਗਰਾਮ ਜਿਹੜਾ ਤੈਅ ਹੋਇਆ ਬੇਗਮਪੁਰਾ ਖਾਲਸਾ ਰਾਜ ਦੇ ਅੰਦਰ ਇਹ ਬਣਾਉਣ ਦੀ ਗੱਲ ਕੀਤੀ ਗਈ ਹੈ ਤੇ ਅਸੀਂ ਉਹ ਗੁਰੂਆਂ ਦਾ ਸਥਾਨ ਗੁਰੂ ਰਵਿਦਾਸ ਮਹਾਰਾਜ ਦਾ ਸਥਾਨ ਐਸਾ ਚਾਹੂ ਰਾਜ ਮੈਂ ਚਾਹ ਮਿਲੇ ਸਭਨ ਕੋ ਅੰਨ ਛੋਟ ਮੋਟ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਤਾਂ ਬਹੁਤ ਸਾਰੇ ਮਨੁਵਤੀ ਲੋਕ ਜਿਹੜੇ ਨਹੀਂ ਚਾਹੁੰਦੇ ਕਿ ਇੱਥੇ ਜਿਹੜਾ ਸਿੱਖੀ ਦੇ ਸਿਧਾਂਤਾਂ ਨੂੰ ਪੂਰਨ ਤੌਰ ਤੇ ਲਾਗੂ ਕਰਾਇਆ ਜਾਵੇ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ ਅਸੀਂ ਤੁਹਾਨੂੰ ਗੱਡੀਆਂ ਭੇਜ ਦਿੰਦੇ ਹਾਂ ਅਸੀਂ ਤੁਹਾਨੂੰ ਪੈਸੇ ਭੇਜ ਦਿੰਦੇ ਹਾਂ ਤੁਸੀਂ ਕੇਸਗੜ੍ਹ ਅਕਾਲ ਤਖ਼ਤ ਸਾਹਿਬ ਤੇ ਨਹੀਂ ਜਾਓ ਤੁਸੀਂ ਫਲਾਨੀ ਜਗ੍ਹਾ ਤੇ ਆਓ। ਸਾਡੇ ਲਈ ਸਾਰੇ ਤਖ਼ਤ ਇੱਕੋ ਜਾਵੇ ਪਰ ਸਾਡਾ ਜਿਹੜਾ ਅਕਾਲ ਤਖ਼ਤ ਸਾਹਿਬ ਹੈ ਉਹ ਸਾਡੇ ਲਈ ਸੁਪਰੀਮ ਹੈ ਕਿਉਂਕਿ ਮੇਰੇ ਬਜ਼ੁਰਗਾਂ ਨੇ ਬਾਬਾ ਵੀਰ ਸਿੰਘ ਬੰਸੀ ਜਿਹਨਾਂ ਦਾ 1300 ਘੋੜ ਸਵਾਰ ਜਿਹਨਾਂ ਦੀ ਅੱਜ ਮਿਸਲ ਚੱਲਦੀ ਹੈ ਦਸ਼ਮੇਸ਼ ਦੇ ਨਾਲ ਬਾਬਾ ਵੀਰ ਸਿੰਘ ਬੰਸੀ ਨੂੰ ਚਿੱਠੀ ਲਿਖੀ ਗਈ ਅਕਾਲ ਤਖ਼ਤ ਸਾਹਿਬ ਤੋਂ ਆਵਾ ਸਿੰਘ ਤੇ ਚੜ੍ਹਤ ਸਿੰਘ ਵੱਲੋਂ ਪਰ ਉੱਥੇ ਦੇ ਜਿਹੜੇ ਉਹਨਾਂ ਦੇ ਇੱਕ ਦੋਸਤ ਸੀ ਸ਼ੇਰ ਖਾਨ ਉਹਨਾਂ ਨੇ ਕਿਹਾ ਬਾਬਾ ਜੀ ਤੁਹਾਡੇ ਨਾਲ ਧੋਖਾ ਹੋ ਸਕਦਾ ਤੇ ਬਾਬਾ ਜੀ ਨੇ ਇੱਕੋ ਹੀ ਗੱਲ ਕਹੀ ਹੈ ਕਿ ਇਹ ਜਿਹੜਾ ਸੱਦਾ ਮੈਨੂੰ ਅਕਾਲ ਤਖ਼ਤ ਸਾਹਿਬ ਤੋਂ ਹੈ ਮੈਂ ਪਿੱਛੇ ਨਹੀਂ ਹੋ ਸਕਦਾ। ਤਾਂ ਜਦੋਂ ਬਾਬਾ ਜੀ ਇੱਥੇ ਆਏ ਚਾਰ ਖੇਡ ਕੇ ਇਹ ਹੁਕਮ ਕਰ ਦਿੱਤਾ ਗਿਆ ਪੰਜ ਪੰਜ ਕਰਕੇ ਜਿਹੜੇ ਆ ਅਕਾਲ ਤਖ਼ਤ ਸਾਹਿਬ ਤੇ ਆਉਣ ਕਿਉਂਕਿ ਰੱਛ ਬਹੁਤ ਜ਼ਿਆਦਾ ਭੀੜ ਬਹੁਤ ਜ਼ਿਆਦਾ ਹੈ ਤੇ ਪੰਜ ਪੰਜ ਕਰਕੇ ਜਿਹੜੇ ਆ ਉਹ ਸਾਡੇ ਜਿਹੜੇ ਸ਼ਹੀਦ ਕਰ ਦਿੱਤੇ ਗਏ ਜਿਹੜੇ ਗੱਲ ਮਨੁੱਖਤਾ ਦੀ ਕਰਦੇ ਸੀ। ਇਸ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ ਛੇਵੇਂ ਪਾਤਸ਼ਾਹ ਨੇ ਜਦੋਂ ਜਿਹੜਾ ਮੀਰੀ ਪੀਰੀ ਦੀਆਂ ਦੋ ਦਰਬਾਰਾਂ ਪਾਈਆਂ ਜਿੱਥੇ ਧਰਮ ਦੀ ਗੱਲ ਕੀਤੀ ਹੈ ਉੱਥੇ ਰਾਜਨੀਤੀ ਦੀ ਗੱਲ ਕੀਤੀ ਹੈ ਉੱਥੇ ਸਿੱਖਾਂ ਦੀ ਸੁਪਰੀਮ ਜਿਹੜੀ ਹੈ ਸਿੱਖਾਂ ਦਾ ਤਖ਼ਤ ਜਿਹੜਾ ਜਦੋਂ ਕਿਤੇ ਸਾਨੂੰ ਘੋੜਿਆਂ ਤੇ ਚੜ੍ਹਨ ਦਾ ਹੁਕਮ ਨਹੀਂ ਸੀ ਸਾਨੂੰ ਪੜ੍ਹਨ ਦਾ ਹੁਕਮ ਨਹੀਂ ਸੀ ਇਸ ਤਰ੍ਹਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਮਨੁੱਖਤਾ ਤੇ ਲਾਗੂ ਕੀਤੀਆਂ ਗਈਆਂ ਮੇਰੇ ਸਾਹਿਬੇ ਕਮਾਲ ਛੇਵੇਂ ਪਾਤਸ਼ਾਹ ਨੇ ਇਹ ਜਿਹੜਾ ਤਖ਼ਤ ਸਾਜਿਆ ਸੀ ਇਸ ਕਰਕੇ ਸਾਨੂੰ ਸੁਪਰੀਮ ਜਿਹੜਾ ਸਾਡੀ ਪਾਵਰ ਹੈ ਉਹ ਕੌਣ ਤੱਕ ਸਰ ਤੇ ਹੁਕਮ ਅੱਗੇ ਵੀ ਬਹੁਤ ਸਾਰੇ ਜਾਰੀ ਹੋਏ ਹੋਣਗੇ। ਇੱਕ ਹੁਕਮਨਾਮਿਆਂ ਦੀ ਬੁੱਕ ਸਾਨੂੰ ਮਿਲੀ ਜਿਸ ਦਿਨ ਅਸੀਂ ਅਕਾਲ ਤਖ਼ਤ ਸਾਹਿਬ ਦੇ ਇਤਿਹਾਸ ਨੂੰ ਮਿਲ ਕੇ ਆਏ ਹਾਂ ਉਹਨਾਂ ਨੇ ਉਹ ਹੁਕਮਨਾਮਿਆਂ ਦੀ ਸਾਨੂੰ ਕਾਪੀ ਦਿੱਤੀ ਲੇਕਿਨ ਹੁਕਮਨਾਮੇ ਕਿਤੇ ਨਾ ਕਿਤੇ ਲਾਗੂ ਨਹੀਂ ਹੁੰਦੇ। ਇਹ ਸਾਡੀ ਇੱਕ ਲਹਿਰ ਹੈ ਅਸੀਂ ਇੱਕ ਲਹਿਰ ਖੜੀ ਕਰਾਂਗੇ ਪੰਜਾਬ ਦੇ ਸਾਰੇ ਉਹ ਚਿੰਤਕ ਲੋਕਾਂ ਨੂੰ ਲੈ ਕੇ ਜਿਹੜੇ ਸਿਰ ਤੇ ਸਿਰ ਮਨੁੱਖਤਾ ਦੀ ਗੱਲ ਕਰਦੇ ਨੇ ਜਿਹੜੇ ਕਹਿੰਦੇ ਨੇ ਏਕ ਪਿਤਾ
ਜਾਂਦਾ ਰਹੇ। ਅੱਬਲ ਅੱਲਾ ਨੂਰ ਹੈ ਪਾਇਆ ਕੁਦਰਤ ਵੇ ਸਭ ਬੰਦੇ, ਇਹ ਜ਼ਰੂਰ ਸੇ ਸਭ ਤੱਕ ਉਪਜਾ, ਕੌਣ ਭਲੇ ਕੌਣ ਮੰਦੇ, ਤੇ ਇਹਨੂੰ ਲਹਿਰ ਪੈਦਾ ਕਰਾਂਗੇ ਤੇ ਕੌਣ ਤੱਕ ਸੱਤੇ। ਤੇ ਪਹਿਲਾਂ ਸਾਡਾ ਸੱਦਾ ਆ ਵੀ ਜਿਹੜਾ ਇਸ ਰਸਤਾ ਨੂੰ ਗੁਰੂ ਗ੍ਰੰਥ ਸਾਹਿਬ ਦੇ ਮਿਸ਼ਨ ਨੂੰ, ਪੰਥੀ ਮਹਾਂਪੁਰਸ਼ਾਂ ਦੇ ਮਿਸ਼ਨ ਨੂੰ ਲਾਗੂ ਕੀਤਾ ਜਾਵੇ ਤਾਂ ਇਹਨੂੰ ਲਹਿਰ ਬਣਾਇਆ ਜਾਵੇਗਾ। ਇਹ ਪਹਿਲਾ ਮਾਰਚ ਹੈ, ਲੇਕਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮਾਰਚ ਜਿਹੜੇ